कौम है थोड़ी भैन पंजाबी पठानी तुसी देख रहे हो मेरा यूट्यूब चैनल। अल्लाह पाक तुहानू खुश रखे आबाद रखे। इसे दुआ दे नाल शुरू करदे आ अज दा वलो। ये ना उस दिन मेहमान आए सी ना बच्चे सीगे, बच्चिया ने ना झाड़ू जड़ा वा ना सारा खिलार दिता, तो वह मैं क्या जोड़ लवा तो चूल्हे के कोल ना दूसरा झाड़ू फिरंगी, बल्कि उपर वाले पोशन की झाड़ू फिरंगी, लेकिन पहले तो चूल्हे के कोल ही फिरंगी झाड़ू, लेकिन मैं ना नाश्ता तैयार करना वा तो उस तो बाद फिर जो सीन होंगे अपने भैन भरावान नाल शेयर करेंगे। नाश्ता जिहड़ा वा ना अज ना थोड़ी मैं लेट हो गई हाँ, क्योंकि कल ना इन्ने ज्यादा असी थके सी ना, तो इस करके नाश्ता साडा थोड़ा लेट आ, लेकिन नाश्ता करांगे। तो दुध जिहड़ा वा ना मैं उपर रख लिया वा, पानी चुक दी हाँ घड़े तो। माशाल्लाह घड़े का पानी इन्ना ठंडा वा ना, बर्फ की जरूरत ही नहीं हैगी। दुपट्टा आ गया नीचे घड़े दे, माशाल्लाह सारे उठ गए आ। चाय मैं उपर रखी है, सुबह का टाइम आ, नाश्ता तैयार करन लगी हाँ। मैं आखा नाश्ता तैयार कर दवा, तो उस तो बाद फिर बाकी जो काम आना वो अपने भैन भरावान नाल शेयर करांगे। तो मेरे इस बेटे नूं तुसीं जानदे होणे आ, क्यों कल ली वीडियो च दूसरा मेरे नाल सी। तो आ जिहड़ा वा इहनूं तां तुसीं वैसे भी जानदे, इह भी विचकार बैठा वा, अपने भाई दे नाल नाल ही रहिंदा वा। रात नूं इहनूं कहिंदा जल्दी जल्दी गया सी ना बाहर किते, ते घरों ते कहिंदे सी जल्दी जल्दी आ जा, कहिंदे मैं ना दूसरा तेरे नाल सौणा वा। जदों इहनूं घर लै आंदा ते फिर उस तों बाद सिर्फ 5-10 मिंट इहदे कोल पिया, फिर आ गया अपनी मंजी ते कहिंदे मैं अलग पैणा वा। चलो चाय साडी तैयार हो गई आ, ते हुण ना पराठे जिहड़े आ ना उह बणावांगी देसी घिओ दे। फ्रिज पल चल झोना भी वडांगे, फ्रिज रात रख लांगे, ठंडे पानी की जरूरत। वैसे कल असि झोना वढ़दे सी, गर्मी लगती सी है ना, काम करदे गर्मी लगती है, ठंडा पानी भी सानू असि लभदे सी, असि जे ठंडा होवे ना पानी, लेकिन पीना नहीं चाहिदा अजकल ठंडा पानी। बेटा मेरा ना रोटी है पेड़ा तो मैं कीता, लेकिन ना दूसरा रोटी बना रहा, कहिंदे उत्थे ना असि रोटी खुद पकाउंदे सीगे, ते जिहड़े रोटी आप पकाउंदे आ ना, ते उहनां नूं फिर तरीका हुंदा वा रोटी। बिलाल कहंदा ये रोटी मेरी आ, बीबाई ने बनाई आ जी। माशाल्लाह मेरे बेटे ने रोटी बनाई आ,
ਤੇ ਕਹਿੰਦੇ ਸੀ ਬਲਾਵੇਂ ਵਾਲਾ ਦੂਸਰਾ ਪੇੜਾ ਕੀਤਾ ਤੇ ਇਸ ਕਰਕੇ ਮੇਰੇ ਕੋਲ ਇਸ ਤਰ੍ਹਾਂ ਦੀ ਰੋਟੀ ਪੱਕੀ ਲੇਕਿਨ ਜਿਸ ਤਰ੍ਹਾਂ ਵੀ ਆ ਬੰਦਾ ਭੁੱਖਾ ਹੀ ਰਹਿ ਸਕਦਾ ਬੰਦਾ ਰੋਟੀ ਖਾ ਸਕਦਾ ਵਾ ਬਣਾ ਕੇ ਬਿਲ ਮਾਸ਼ਾਅੱਲਾ ਇੱਕ ਪਰਾਠਾ ਜਿਹੜਾ ਵਾ ਨਾ ਮੇਰੇ ਬੇਟੇ ਨੇ ਬਣਾ ਲਿਆ ਵਾ ਦੂਸਰਾ ਪਰਾਠਾ ਜਿਹੜਾ ਵਾ ਨਾ ਉਹ ਤਿਆਰ ਕਰਨ ਲੱਗਾ ਵਾ ਲੈ ਵੀ ਹੁਣ ਦੀ ਗਊ दो रोटियां ना मेरे बेटे ने बना लिया पराठे जेडे दो हूँ ना दूसरा आंडा जेड़ा वा ना मैं नमक ते मिर्च जेड़ी है ना वो मिक्स कर दी मकौड़े खुला भी था कड़ी खुरदे तेरे काम चेक करो पतीर ना तू माका वा पानी है ਜਿਹਨੇ ਜਿਹਨੇ ਸਾਡੇ ਨਾਲ ਨਾਸ਼ਤਾ ਕਰਨ ਆਣ ਕੇ ਸਾਡੇ ਨਾਲ ਨਾਸ਼ਤਾ ਕਰ ਸਕਦੇ ਆ ਸਵੇਰ ਸਵੇਰ ਦਾ ਨਾਸ਼ਤਾ ਕਰਨ ਲੱਗੇ ਆ ਘੰਟਾ ਲੇਟ ਹੋ ਗਏ ਆ ਤੇ ਜਿਹੜੇ ਸਾਡੇ ਨਾਲ ਦੇ ਆ ਨਾ ਉਹ ਇੱਥੇ ਨਜ਼ਦੀਕ ਆ ਉਹ ਪਹਿਲੇ ਆ ਗਏ ਸੀਗੇ ਤੇ ਅਸੀਂ ਨਾ ਹੁਣ ਬਾਅਦ ਵਿੱਚ ਆਏ ਆ ਤੇ ਸਾਰੇ ਲੱਗੇ ਆ ਵੱਢ ਰਹੇ ਆ ਕੋਈ ਕਿੱਧਰ ਚੁੰਡ ਬਣਾਈ ਫਿਰਦਾ ਕੋਈ ਕਿੱਧਰ ਨੂੰ ਜਲਦੀ ਜਲਦੀ ਵੱਢ ਲਈਏ ਬਿਸਮਿਲਲਾ ਦੀ ਹਰਕਤ ਨਾਲ ਸ਼ਾਬਾ ਬਿਲਾਲ ਖਾਨ ਸ਼ਾਬਾ ਅੱਜ ਮੇਰੇ ਹਿੱਸੇ ਦਾ ਬਿਲਾਲ ਵੱਢ ਰਿਹਾ ਜੀ
ਸੀ ਮਾਸ਼ਾਅੱਲਾ ਇਧਰ ਵਾਲੀ ਜਿਹੜੀ ਖੜੀ ਸੀ ਨਾ ਉਹ ਸਾਰੀ ਅਸੀਂ ਵੱਢ ਲਈ ਆ ਤੇ ਹੁਣ ਨਾ ਆਹ ਰਹਿੰਦੀ ਆ ਥੋੜੀ ਜੀ ਇਹ ਹੁਣ ਵੱਢਾਂਗੇ ਨਾ ਥੋੜਾ ਜਿਹਾ ਸਾਹ ਲੈ ਲਈਏ ਥੋੜਾ ਪਾਣੀ ਪੂਣੀ ਪੀ ਲਈਏ ਨਾ ਤੇ ਉਸ ਤੋਂ ਬਾਅਦ ਫਿਰ ਇਹ ਵੱਢਾਂਗੇ ਥੋੜਾ ਮੈਂ ਆਖਿਆ ਪਾਣੀ ਪੀ ਲਈਏ ਤੇ ਫਿਰ ਨਾ ਦੁਬਾਰਾ ਫਿਰ ਉੱਠਾਂਗੇ ਅੱਜ ਸ਼ੁਕਰ ਆ ਹਵਾ ਚੱਲਦੀ ਆ ਥੋੜੀ ਬੋਤੀ ਬਿਸਮਿਲ੍ਲਾ ਰਹਿਮਾਨ ਰਹੀਮ ਜੀ ਮਾਸ਼ਾਅੱਲਾ ਦੁਪਹਿਰ ਹੋ ਗਈ ਹੈ ਦੁਪਹਿਰ ਦਾ ਖਾਣਾ ਜਿਹੜਾ ਨਾ ਉਹ ਸਾਰੇ ਮਿਲ ਕੇ ਖਾਵਾਂਗੇ ਤੇ ਇੱਧਰ ਅੱਜ ਨਾ ਮੁਰਗਾ ਪੱਕਾ ਵਾ ਮੁਰਗੇ ਦੇ ਵਿੱਚ ਨਾ ਲਾਲ ਸੁਰਖ ਮਿਰਚ ਤੇ ਦੂਸਰਾ ਇਹ ਨਾ ਮੇਰੀ ਬੇਟੀ ਦੀ ਜਿਹੜੀ ਸੱਸ ਆ ਨਾ ਉਹ ਤੁੜਕ ਕੇ ਉਹਨੇ ਮਿਰਚਾਂ ਤੁੜਕ ਕੀਤੀਆਂ ਲੋਕੀ ਹਰੀ ਮਿਰਚ ਤੁੜਕਦੇ ਆ ਇਹਨਾਂ ਨੇ ਨਾ ਪਿਆਜ਼ ਤੇ ਲਾਲ ਮਿਰਚ ਕੁੱਟ ਕੇ ਨਾ ਤੇ ਉਹ ਤੁੜਕੀਆਂ ਵਾ ਅੱਜ ਚੈੱਕ ਕਰਦੇ ਹਾਂ ਇਹ ਕਿਸ ਤਰ੍ਹਾਂ ਲੱਗਦੀ ਮੈਂ ਤਾਂ ਅੱਜ ਪਹਿਲੀ ਦਫ਼ਾ ਇਹ ਖਾਣ ਲੱਗੀ ਹਾਂ ਜੀ ਮਾਸ਼ਾਅੱਲਾ ਅੱਜ ਨਾ ਚਾਏ ਅਸੀਂ ਇੱਥੇ ਨਹੀਂ ਬਣਾਈ ਇੱਥੇ ਨਾ ਜਿੰਨਾ ਟਾਈਮ ਅਸੀਂ ਚਾਹ ਪਕਾਉਣ ਤੇ ਜ਼ਾਇਆ ਕਰਦੇ ਹਾਂ ਨਾ ਤੇ ਉਨਾ ਟਾਈਮ ਦੇ ਵਿੱਚ ਬੰਦਾ ਨਾ ਦੂਸਰਾ ਝੋਨਾ ਵੱਢ ਲੈਂਦਾ ਅੱਜ ਨਾ ਮੇਰੀ ਬੇਟੀ ਜਿਹੜੀ ਆ ਨਾ ਘਰੋਂ ਚਾਹ ਬਣਾ ਕੇ ਲਿਆਈ ਆ ਤੇ ਹੁਣ ਆ ਗਏ ਆ ਤੇ ਅਸੀਂ ਨਾ ਚਾਏ ਪੀਵਾਂਗੇ ਤੇ ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਝੋਨਾ ਵੱਢਾਂਗੇ ਫਿਰ ਉਸ ਤੋਂ ਬਾਅਦ ਘਰ ਜਾਵਾਂਗੇ ਕਿਉਂ ਘਰ ਵੀ ਫਿਰ ਅੱਜ ਨਾ ਟਾਈਮ ਨਾਲ ਜਾਵਾਂਗੇ ਫਿਰ ਘਰ ਦਾ ਹੀ ਕੰਮ ਕਰਨਾ ਹੁੰਦਾ ਹਾਂਜੀ ਅਸੀਂ ਨਾ ਹੁਣ ਘਰ ਚੱਲੇ ਆ ਵਾਪਸ ਤੇ ਜਿਹੜੀ ਮੇਰੀ ਬੇਟੀ ਹੋਰ ਨਾ ਉਹ ਆਪਣੇ ਘਰ ਚਲੇ ਗਏ ਤੇ ਰਾਸਤੇ ਦੇ ਵਿੱਚ ਕਿਨੂਆਂ ਦਾ ਬਾਗ ਮੈਂ ਦੇਖਿਆ ਤੇ ਮਾਸ਼ਾਅੱਲਾ ਸਰਦੀਆਂ ਵੀ ਆ ਗਈਆਂ ਤੇ ਕਿਨੂ ਜਿਹੜੇ ਆ ਨਾ ਉਹ ਵੀ ਪੱਕ ਗਏ ਆ ਸਮਝੋ ਤੇ ਲਾਲ ਸੁਰਖ ਕਿਨੂ ਆ ਹਜੇ ਹੋਰ ਇਹਨਾਂ ਨੇ ਲਾਲ ਹੋਣੇ ਆ ਤੇ ਲੇਕਿਨ ਇਹ ਵੀ ਮਾਸ਼ਾਅੱਲਾ ਦੂਸਰਾ ਹੁਣ ਥੋੜ੍ਹੀ ਦੇਰ ਤੀਕਰ ਨਾ ਥੋੜ੍ਹੇ ਦਿਨਾਂ ਤੀਕਰ ਕਿਨੂ ਵੀ ਆ ਜਾਣੇ ਆ ਮੰਡੀ 'ਚ ਤੇ ਇਹਨਾਂ ਦੀ ਤੁੜਾਈ ਵੀ ਸ਼ੁਰੂ ਹੋ ਜਾਣੀ ਆ ਤੇ ਆਹ ਮੇਰੇ ਖਿਆਲ ਹੈ ਨਿੰਬੂ ਆ ਮੇਰੇ ਖਿਆਲ ਹਨ ਇੰਨਾ ਮੋਟਾ ਮੋਟਾ ਨਿੰਬੂ ਦੇ ਨਿੰਬੂ ਨਹੀਂ ਕੋਈ ਹੋਰ ਚੀਜ਼ ਹਾਂ ਇਹ ਵੀ ਨਾਲ ਦੇ ਨਾਲ ਨਾ ਤੋੜੋ ਤੋੜੋ ਬੂਟੇ ਲੱਗੇ ਆ ਤੇ ਇੱਧਰ ਤੱਕ ਸਾਰਾ ਕਿਨੂਆਂ ਦਾ ਬਾਗ ਆ ਤੇ ਚੱਲਦੇ ਸੀਗੇ ਰਸਤੇ 'ਚ ਅਸੀਂ ਘਰ ਨੂੰ ਤੇ ਮੈਂ ਕਿਹਾ ਇਹ ਵੀ ਆਪਣੇ ਭੈਣਾਂ ਭਰਾਵਾਂ ਨੂੰ ਦਿਖਾਵਾਂ ਵੀ ਮਾਲਟੇ ਜਿਹੜੇ ਆ ਨਾ ਇਹ ਵੀ ਹੁਣ ਆਉਣ ਲੱਗੇ ਆ ਸਰਦੀਆਂ ਦਾ ਜਿਹੜਾ ਫਲ ਆ ਉਹ ਆਉਣ ਲੱਗਾ ਤੇ ਚੱਲਦੇ ਹਾਂ ਮੈਂ ਨਾ ਘਰ ਅਜੇ ਕੱਪੜੇ ਵੀ ਧੋਣੇ ਸੀ ਘਰ ਦਾ ਕੰਮ ਵਗੈਰਾ ਕਰਨਾ ਸੀਗਾ ਤੇ ਇਸ ਕਰਕੇ ਥੋੜ੍ਹਾ ਨਾ ਟਾਈਮ ਨਾਲ ਤਾਂ ਨਹੀਂ ਜਿਹੜਾ ਕੱਲ੍ਹ ਟਾਈਮ ਸੀ ਨਾ ਉਹੀ ਟਾਈਮ ਅੱਜ ਫਿਰ ਹੋ ਗਿਆ ਤੇ ਚੱਲਦੇ ਹਾਂ ਮਿਲਦੇ ਹਾਂ ਘਰ ਫਿਰ ਜੀ ਹੁਣ ਨਾ ਆਏ ਹਾਂ ਅਸੀਂ ਮੁੰਜੀ ਤੋਂ ਅਤੇ ਮੈਂ ਆਖਿਆ ਕੱਪੜੇ ਧੋਣ ਵਾਲੇ ਸੀਗੇ ਮਸ਼ੀਨ ਲਾਈ ਆ ਮੈਂ ਆਖਿਆ ਪਹਿਲੇ ਕੱਪੜੇ ਧੋ ਲਵਾਂ ਇਹ ਤਾਂ ਬਦਲ ਵੀ ਹੋਏ ਆ ਅਤੇ ਅੱਲਾ ਕਰੇ ਉਹਨਾਂ ਤੀਕਰ ਬਾਰਿਸ਼ ਨਾ ਆਵੇ ਮੈਂ ਕੱਪੜੇ ਧੋ ਲਵਾਂ ਜਲਦੀ ਜਲਦੀ ਅਤੇ ਉਤੋਂ ਸ਼ਾਮ ਵੀ ਹੋਈ ਆ ਫਿਰ ਹਾਂਡੀ ਰੋਟੀ ਵੀ ਕਰਨੀ ਆ
चिट्टे सी ना वो मैं एक पूर तो लिया, दूसरा पूर में पाया।